इस वीडियो राही असी पाठ नंबर 4 गुरु अंगद देव जी तो गुरु तेग बहादुर जी तक सिख गुरुओं का योगदान, भाव गुरु अंगद देव जी तो लेके गुरु तेग बहादुर जी तक जो सिख धर्म का विकास होया, सिख धर्म के विकास में उन्होंने की योगदान पाया, उसके असी मल्टीपल चॉइस क्वेश्चन आंसर करांगे। सब तो पहला क्वेश्चन है साडा, सब तो पहला क्वेश्चन है साडा, श्री गुरु नानक देव जी ने भाई लहना गुरगद्दी कदों सौंपी? 1539 अपने ज्योति जोत समाउण तो पहला, सितंबर 1539 गुरु नानक देव जी ज्योति जोत समाए सन। तो ज्योति जोत समाउण तो पहला 1539 ईस्वी में भाई लहना जो बाद दे विच गुरु अंगद देव जी के नाम नाल प्रसिद्ध होए, अंगद भाव अंग, गुरु नानक देव जी ने कहा कि अज तो भाई लहना जी मेरा अंग होणगे, भाव उन्हां दा नाम गुरु अंगद देव जी पै गया सी। श्री गुरु अंगद देव जी ने बाल बोध क्यों तैयार करवाया सी? पंजाबी लिपि दे प्रचार लई कराया सी, क्योंकि उस समय उन्हां दिनां दे विच होर कई लिपियां प्रचलित हो गई सन। उन्हां लिपियां दे प्रचलित होने करके भाव पंजाब विच बहुत सारिया उपभाषावां प्रचलित सन। श्री गुरु अंगद देव जी ने गुरु नानक देव जी दे रचनावां नूं अक्षर रूपी देण लई पंजाबी लिपि नूं सुधारिया अते गुरमुखी दा नां दित्ता सी। गुरु अंगद साहिब ने पंजाबी लिपि नूं प्रचारन तां पंजाबी लिपि दे प्रचार दे लई बाल बोध भी तैयार किया, पंजाबी लिपि दे प्रचार लई बाल बोध भी तैयार किया सी। माता खीवी जी कौन सन? माता खीवी जी गुरु अंगद देव जी की पत्नी सन, श्री गुरु अंगद देव जी की पत्नी सन। श्री गुरु अंगद देव जी ने 1546 ईस्वी में किहड़ा नगर वसाया सी? श्री गोइंदवाल साहब। गोइंदवाल साहब की नींह रखी सी श्री गुरु अंगद देव जी ने 1546 ईस्वी में, पर इस नगर की उसारी का जो भी काम सी सारा श्री गुरु अमरदास जी ने सांभिया सी। ते जिथे उन्होंने गुरगद्दी की प्राप्ति तो बाद श्री गुरु अमरदास जी ने उत्थे बौली जिसनू असी जल स्रोत, बौली भाव जल स्रोत की नींह रखी सी। उन्होंने 1552 ईस्वी में गुरगद्दी प्राप्त होने तो बाद तो उस बौली का उस जल स्रोत का जो निर्माण का काम से वो 1559 पूरा किया गया सी। ते इस बौली में उन्होंने 84 पौड़ियाँ बनवाइया सन। तो गुरु अमरदास जी ने वचन किया, जेकर कोई गुरुसिख हर पौड़ी ते सच्चे मन नाल जपजी साहब का पाठ करके 84वीं पौड़ी ते इशनान करेगा तो उसकी 84 कट्टी जाएगी। भाव कहा जाता कि मनुख 84 लाख जुड़ना भुगत के फिर उसनों मनुखा जन्म मिलता। तो श्री गुरु अमरदास जी ने कहा सी भी जिहड़ा सच्ची शरदा नाल जपजी साहब का पाठ करके, जपजी साहब जो बाणी है वह श्री गुरु नानक देव जी की रचना है, तो 84वीं पौड़ी ते इशनान करेगा उसकी 84 कट्ठी जाएगी। तो इस नाल सिखां नूं एक सुतंत्र तीर्थ स्थान प्राप्त हो गया, तो उन्हां नूं पीण लई साफ पानी भी मिलन लग पिया सी उस जल स्रोत तों। इस तरह साढ़े 4 क्वेश्चन हो गए ने। अगे श्री गुरु अमरदास जी द्वारा निर्माण करवाई बौली का दूजा नाम की सी? जल स्रोत। उतों लोगों को पीने के लिए पानी मिल गया सी। किस मुगल सम्राट को गुरु अमरदास जी को मिलने तो पहला लंगर विच भोजन छकना पिया? अकबर। लंगर प्रथा की जो स्थापना की सी वो की तो साढ़े गुरु नानक देव जी ने सी, संगत अते पंगत। ते श्री गुरु अंगद देव जी ने उसका होर ज़्यादा विस्तार किया सी। ते श्री गुरु अमरदास जी ने एक गल कही सी, पहला पंगत फिर संगत, भाव पहला लंगर दे विच लंगर छकना पवेगा, एक ही हाल दे विच बैठ के सारे ही जातियां धर्मां दे लोग एक ही रसोई एक ही लंगर हाल तो बने
ਭਾਵ ਇੱਕ ਹੀ ਰਸੋਈ ਇੱਕ ਹੀ ਲੰਗਰ ਦੇ ਵਿੱਚ ਬਣੇ ਭੋਜਨ ਨੂੰ ਛਕਣਗੇ, ਭਾਵ ਪਹਿਲਾਂ ਪੰਗਤ ਫਿਰ ਸੰਗਤ ਭਾਵ ਫਿਰ ਗੁਰੂ ਜੀ ਦੇ ਦਰਸ਼ਨ ਕਰ ਸਕੇਗਾ। ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਅਧਿਆਤਮਿਕ ਸਮਰਾਜ ਨੂੰ 22 ਹਿੱਸਿਆਂ ਵਿੱਚ ਵੰਡਿਆ, ਜਿਸ ਨੂੰ ਕਿਹਾ ਜਾਂਦਾ ਗਾ ਮੰਜੀ ਪ੍ਰਥਾ। ਮੰਜੀ ਪ੍ਰਥਾ ਦੀ ਸਥਾਪਨਾ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਅਧਿਆਤਮਿਕ ਪ੍ਰਚਾਰ ਕਰਨ ਲਈ ਵੰਡਿਆ ਸਥਾਪਨਾ ਕੀਤੀ ਸੀ। ਜੇਕਰ ਤੁਹਾਨੂੰ ਕਦੇ ਕੁਸ਼ਚਨ ਆ ਕਿ ਮੰਜੀ ਪ੍ਰਥਾ ਦੀ ਸਥਾਪਨਾ ਕਿਸ ਨੇ ਕੀਤੀ ਸੀ, ਤਾਂ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਕਿੰਨੀਆਂ ਮੰਜੀਆਂ ਦੀ ਸਥਾਪਨਾ ਕੀਤੀ? 22। ਕਿਸ ਦੇ ਲਈ ਕੀਤੀ ਸੀ? ਅਧਿਆਤਮਿਕ ਪ੍ਰਚਾਰ ਕਰਨ ਲਈ, ਭਾਵ ਪਰਮਾਤਮਾ ਦੀ ਬਾਣੀ ਦਾ, ਪਰਮਾਤਮਾ ਦੇ ਨਾਂ ਦਾ ਪ੍ਰਚਾਰ ਕਰਨ ਲਈ। ਅਸਲ ਵਿੱਚ ਸਤੀ ਉਹ ਨਾਰੀ ਹੈ ਜੋ ਆਪਣੇ ਪਤੀ ਦੇ ਵਿਯੋਗ ਦੇ ਦੁੱਖ ਅਤੇ ਪੀੜਾ ਨੂੰ ਸਹਿਣ ਕਰਦੀ ਹੈ। ਇਹ ਸ਼ਬਦ ਕਿਸ ਗੁਰੂ ਸਾਹਿਬਾਨ ਦੇ ਹਨ? ਸ਼੍ਰੀ ਗੁਰੂ ਅਮਰਦਾਸ ਜੀ ਨੇ, ਕਿਉਂਕਿ ਸ਼੍ਰੀ ਗੁਰੂ ਅਮਰਦਾਸ ਜੀ ਇੱਕ ਬਹੁਤ ਵੱਡੇ ਸਮਾਜ ਸੁਧਾਰਕ ਹੋਏ ਹਨ। ਉਹਨਾਂ ਨੇ ਉਸ ਸਮੇਂ ਪ੍ਰਚਲਿਤ ਵਹਿਮਾਂ ਭਰਮਾਂ ਜੋ ਕੁਰੀਤੀਆਂ ਸਨ ਉਹਨਾਂ ਦਾ ਖੰਡਨ ਕੀਤਾ ਸੀ। ਉਹਨਾਂ ਨੇ ਸਦੀਆਂ ਤੋਂ ਚੱਲੇ ਆ ਰਹੇ ਸਮਾਜਿਕ ਨਿਯਮਾਂ ਵਿਸ਼ਵਾਸਾਂ ਅਤੇ ਰੀਤੀ ਰਿਵਾਜਾਂ ਵਿੱਚ ਤਬਦੀਲੀ ਲਿਆਉਣ ਲਈ ਉਹਨਾਂ ਲਈ ਬੜਾ ਔਖਾ ਕੰਮ ਸੀ, ਪਰ ਸ਼੍ਰੀ ਗੁਰੂ ਅਮਰਦਾਸ ਜੀ ਨੇ ਇਸ ਨੂੰ ਹੱਥ ਪਾਇਆ ਅਤੇ ਉਹਨਾਂ ਨੇ ਛੁਟਕਾਰਾ ਕਰਵਾਉਣਾ ਦੀ ਕੋਸ਼ਿਸ਼ ਕੀਤੀ ਸੀ। ਇਸ ਦੇ ਲਈ ਉਹਨਾਂ ਨੇ ਜਾਤੀ ਭੇਦਭਾਵ ਅਤੇ ਛੂਤਛਾਤ ਦਾ ਵਿਰੋਧ ਕੀਤਾ ਸੀ। ਉਹਨਾਂ ਨੇ ਸਤੀ ਪ੍ਰਥਾ ਦੀ ਵੀ ਨਿਖੇਧੀ ਕੀਤੀ ਸੀ। ਉਹਨਾਂ ਨੇ ਪਰਦੇ ਦੀ ਪ੍ਰਥਾ ਦੀ ਮਨਾਹੀ ਕੀਤੀ ਸੀ, ਕਿਉਂਕਿ ਔਰਤਾਂ ਨੂੰ ਪਰਦਾ ਕਰਕੇ ਬਾਹਰ ਨਿਕਲਣਾ ਪੈਂਦਾ ਸੀ, ਜੋ ਔਰਤ ਦੇ ਵਿਕਾਸ ਦੇ ਵਿੱਚ ਇੱਕ ਬਹੁਤ ਵੱਡੀ ਅੜਚਨ ਸੀ। ਇਸ ਦੇ ਵਿਰੁੱਧ ਵੀ ਗੁਰੂ ਅਮਰਦਾਸ ਜੀ ਨੇ ਇਸ ਦਾ ਵਿਰੋਧ ਕੀਤਾ। ਗੁਰੂ ਅਮਰਦਾਸ ਜੀ ਨੇ ਨਸ਼ਿਆਂ ਦੀ ਨਿਖੇਧੀ ਕੀਤੀ ਸੀ ਅਤੇ ਇਹਨਾਂ ਸਾਰਿਆਂ ਨੂੰ ਜੋ ਹਿੰਦੂਆਂ ਦੇ ਪ੍ਰਚਲਿਤ ਰੀਤੀ ਰਿਵਾਜ਼ ਸਨ ਇਸ ਦੇ ਵਿਰੁੱਧ, ਕਹਿਣ ਦਾ ਭਾਵ ਇਹਨਾਂ ਤੋਂ ਲੋਕਾਂ ਨੂੰ ਛੁਟਕਾਰਾ ਦਿਵਾਉਣ ਦੇ ਲਈ ਉਹਨਾਂ ਨੇ ਜਨਮ ਵਿਆਹ ਅਤੇ ਹੋਰ ਖੁਸ਼ੀ ਦੇ ਮੌਕਿਆਂ ਉੱਤੇ ਆਨੰਦ ਸਾਹਿਬ ਨਾਮੀ ਬਾਣੀ ਦੀ ਰਚਨਾ ਕੀਤੀ ਸੀ। ਆਨੰਦ ਨਾਮੀ ਬਾਣੀ ਦੀ ਰਚਨਾ ਕਿਸ ਗੁਰੂ ਜੀ ਦੀ ਰਚੀ ਹੋਈ ਹੈ? ਸ਼੍ਰੀ ਗੁਰੂ ਅਮਰਦਾਸ ਜੀ ਦੀ, ਕਿਉਂਕਿ ਉਹਨਾਂ ਦਿਨਾਂ ਵਿੱਚ ਜੋ ਹਿੰਦੂ ਰੀਤੀ ਰਿਵਾਜ਼ ਸਨ ਵਿਆਹ ਸ਼ਾਦੀਆਂ ਦੇ ਮੌਕੇ 'ਤੇ ਉਹ ਬੜੇ ਮਹਿੰਗੇ ਅਤੇ ਬਹੁਤ ਜ਼ਿਆਦਾ ਅੰਧ ਵਿਸ਼ਵਾਸੀ ਸਨ, ਤਾਂ ਸ਼੍ਰੀ ਗੁਰੂ ਅਮਰਦਾਸ ਜੀ ਨੇ ਵਿਆਹ ਖੁਸ਼ੀ ਦੇ ਮੌਕੇ 'ਤੇ ਆਨੰਦ ਸਾਹਿਬ ਦਾ ਪਾਠ ਕਰਨ ਲਈ ਸਿੱਖਾਂ ਨੂੰ ਕਿਹਾ, ਤਾਂ ਜੋ ਉਹਨਾਂ ਦੇ ਜੋ ਫਜ਼ੂਲ ਦੇ ਖਰਚੇ ਨੇ ਉਹਨਾਂ ਤੋਂ ਬਚਿਆ ਜਾ ਸਕੇ। ਤਾਂ ਆਨੰਦ ਸਾਹਿਬ ਨਾਂ ਦੀ ਬਾਣੀ ਦੀ ਰਚਨਾ ਵੀ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਸੀ, ਜੋ ਕਿ ਜਨਮ ਵਿਆਹ ਅਤੇ ਹੋਰ ਖੁਸ਼ੀ ਦੇ ਮੌਕਿਆਂ ਉੱਤੇ ਆਨੰਦ ਸਾਹਿਬ ਦਾ ਪਾਠ ਹੁੰਦਾ ਹੈ। ਇਸ ਤੋਂ ਅੱਗੇ ਗੁਰੂ ਚੱਕ ਸ਼ਹਿਰ ਕਿਸ ਗੁਰੂ ਸਾਹਿਬ ਨੇ ਵਸਾਇਆ ਸੀ? ਸ਼੍ਰੀ ਗੁਰੂ ਰਾਮਦਾਸ ਜੀ ਨੇ। ਚੱਕ ਗੁਰੂ ਚੱਕ ਰਾਮਦਾਸਪੁਰਾ, ਜੋ ਬਾਅਦ ਦੇ ਵਿੱਚ ਅੰਮ੍ਰਿਤਸਰ ਦੇ ਨਾਂ 'ਤੇ ਪ੍ਰਸਿੱਧ ਹੋਇਆ, ਤਾਂ ਗੁਰੂ ਚੱਕ ਜਾਂ ਚੱਕ ਗੁਰੂ ਇਸ ਦੀ ਇਹ ਸ਼ਹਿਰ ਸ਼੍ਰੀ ਗੁਰੂ ਰਾਮਦਾਸ ਜੀ, ਜੋ ਸਿੱਖ ਧਰਮ ਦੇ ਵਿੱਚ ਚੌਥੇ ਗੁਰੂ ਸਾਹਿਬਾਨ ਹੋਏ ਹਨ ਸ਼੍ਰੀ ਗੁਰੂ ਅਮਰਦਾਸ ਜੀ ਤੋਂ ਬਾਅਦ, ਉਹ ਸ਼੍ਰੀ ਗੁਰੂ ਅਮਰਦਾਸ ਜੀ ਦੇ ਜਵਾਈ ਸਨ, ਜਿਨ੍ਹਾਂ ਨਾਲ ਵਿਆਹ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਪੁੱਤਰੀ ਬੀਬੀ ਭਾਨੀ ਜੀ ਨਾਲ ਕੀਤਾ ਸੀ। ਗੁਰੂ ਕਾਲ ਸਮੇਂ ਸਿੱਖਾਂ ਦਾ ਵਪਾਰਕ ਕੇਂਦਰ ਕਿਹੜਾ ਸੀ? ਅੰਮ੍ਰਿਤਸਰ ਸਿੱਖਾਂ ਦਾ ਵਪਾਰਕ ਕੇਂਦਰ ਬਣ ਗਿਆ ਸੀ। ਅੰਮ੍ਰਿਤਸਰ ਸਿੱਖਾਂ ਦਾ ਵਪਾਰਕ ਕੇਂਦਰ ਬਣ ਗਿਆ ਸੀ। ਸੰਤੋਖਸਰ ਸਰੋਵਰ ਦੀ ਖੁਦਾਈ ਦਾ ਕੰਮ ਕਿਸ ਗੁਰੂ ਸਾਹਿਬ ਨੇ ਸ਼ੁਰੂ ਕਰਾਇਆ ਸੀ? ਸ਼੍ਰੀ ਗੁਰੂ ਅਮਰਦਾਸ ਜੀ ਨੇ, ਭਾਈ ਜੇਠਾ ਜੀ ਭਾਵ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦੀ ਅਗਵਾਈ ਵਿੱਚ ਭਾਈ ਜੇਠਾ ਜੀ ਦੀ ਅਗਵਾਈ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰਵਾਇਆ ਸੀ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਰਾਵੀ ਅਤੇ ਬਿਆਸ ਨਦੀਆਂ ਵਿਚਕਾਰ ਕਿਸ ਸ਼ਹਿਰ ਦੀ ਨੀਂਹ ਰੱਖੀ ਸੀ? ਸ਼੍ਰੀ ਤਰਨ ਤਾਰਨ ਸਾਹਿਬ ਦੀ। ਤਰਨ ਤਾਰਨ ਸਰੋਵਰ ਦੀ ਖੁਦਾਈ ਕਰਾਈ ਸੀ, ਜਿਸ ਦਾ ਭਾਵ ਸੀ ਜੋ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ ਉਹ ਤਰ ਜਾਵੇਗਾ, ਇਸ ਭਾਵ ਸਾਗਰ ਤੋਂ ਤਰ ਜਾਵੇਗਾ। ਤਾਂ ਤਰਨ ਤਾਰਨ ਸ਼ਹਿਰ ਦੀ ਜੋ
ਨੀਂਹ ਰੱਖਿਆ ਸੀ ਉਹ ਰੱਖਿਆ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ 1590 ਈਸਵੀ ਦੇ ਵਿੱਚ 1590 ਈਸਵੀ ਦੇ ਵਿੱਚ ਤਰਨ ਤਾਰਨ ਸ਼ਹਿਰ ਦਾ ਨੀਂਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਜੋ ਕਿ ਸਿੱਖਾਂ ਦੇ ਪੰਜਵੇਂ ਗੁਰੂ ਹੋਏ ਹਨ, ਰਾਵੀ ਅਤੇ ਬਿਆਸ ਭਾਵ ਬਾਰੀ ਦੁਆਬ ਦੇ ਵਿੱਚ ਇਹ ਸ਼ਹਿਰ ਜਿਸਨੂੰ ਅੱਜ ਕੱਲ੍ਹ ਅਸੀਂ ਮਾਝਾ ਕਹਿੰਦੇ ਹਾਂ। ਮਾਝੇ ਦੇ ਚਾਰ ਸ਼ਹਿਰ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨ ਤਾਰਨ, ਅਤੇ ਫਿਰ ਦੁਆਬਾ, ਫਿਰ ਮਾਲਵਾ। ਅਤੇ ਜਿਹੜੇ ਤਰਨ ਤਾਰਨ ਸ਼ਹਿਰ ਦੀ ਨੀਂਹ ਰੱਖੀ ਸੀ, ਤਰਨ ਤਾਰਨ ਸਰੋਵਰ ਦੀ ਖੁਦਾਈ ਕਰਵਾਈ ਸੀ, ਅਤੇ ਇਸ ਸ਼ਹਿਰ ਵਾਲੀ ਜ਼ਮੀਨ ਗੁਰੂ ਜੀ ਨੇ ਖਾਰਾ ਪਿੰਡ ਦੇ ਲੋਕਾਂ ਤੋਂ ਖਰੀਦੀ ਸੀ ਤਾਂ 1590 ਵਿੱਚ ਸ਼੍ਰੀ ਤਰਨ ਤਾਰਨ ਸਾਹਿਬ ਦੀ ਨੀਂਹ ਰੱਖੀ ਸੀ। ਅਤੇ 1593 ਵਿੱਚ ਜਲੰਧਰ ਦੇ ਨੇੜੇ ਕਰਤਾਰਪੁਰ ਭਾਵ ਈਸ਼ਵਰ ਦਾ ਸ਼ਹਿਰ ਇਸ ਦਾ ਨੀਂਹ ਪੱਥਰ ਰੱਖਿਆ ਇਸ ਦੀ ਨੀਂਹ ਰੱਖੀ ਸੀ, ਜੋ ਕਿ ਜਲੰਧਰ ਸ਼ਹਿਰ ਦੇ ਨੇੜੇ ਹੈ ਕਰਤਾਰਪੁਰ। ਅਤੇ 1595 ਦੇ ਵਿੱਚ ਇਹਨਾਂ ਦੇ ਬਹੁਤ ਲੰਬੇ ਸਮੇਂ ਤੋਂ ਬਾਅਦ ਇਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ ਸੀ, ਅਤੇ ਇਹਨਾਂ ਨੇ ਸ਼੍ਰੀ ਜਿਸ ਦਾ ਨਾਮ ਹਰਗੋਬਿੰਦ ਰੱਖਿਆ ਗਿਆ ਸੀ, ਤਾਂ ਉਹਨਾਂ ਦੇ ਨਾਂ ਦੀ ਖੁਸ਼ੀ ਵਿੱਚ ਜਨਮ ਦੀ ਖੁਸ਼ੀ ਵਿੱਚ ਬਿਆਸ ਨਦੀ ਦੇ ਕੰਢੇ ਆਪਣੇ ਬੇਟੇ ਦੇ ਨਾਂ 'ਤੇ ਹਰਗੋਬਿੰਦਪੁਰ ਨਾਮੀ ਸ਼ਹਿਰ ਦੀ ਨੀਂਹ ਰੱਖੀ ਸੀ 1595 ਦੇ ਵਿੱਚ। ਫਿਰ ਇਹਨਾਂ ਨੇ ਨਾਲ ਅੰਮ੍ਰਿਤਸਰ ਤੋਂ ਪੱਛਮ ਵਾਲੇ ਪਾਸੇ ਪਾਣੀ ਦੀ ਘਾਟ ਕਾਰਨ ਇਹਨਾਂ ਨੇ ਇੱਕ 6 ਹਾਟਾਂ ਵਾਲਾ ਖੂਹ ਵੀ ਖੁਦਵਾਇਆ ਸੀ, ਜਿਸ ਦਾ ਅੱਜ ਕੱਲ੍ਹ ਨਾਂ 6 ਹਾਟਾ ਹੈ, 6 ਹਾਟਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਲਾਹੌਰ ਦੇ ਵਿੱਚ ਇੱਕ ਬੌਲੀ ਦਾ ਨਿਰਮਾਣ ਵੀ ਕਰਾਇਆ ਸੀ ਲਾਹੌਰ ਦੇ ਡੱਬੀ ਬਾਜ਼ਾਰ ਦੇ ਵਿੱਚ। ਸ੍ਰੀ ਹਰਿਮੰਦਰ ਸਾਹਿਬ ਵਿੱਚ ਆਦਿ ਗ੍ਰੰਥ ਜੀ ਦਾ ਦੀ ਸਥਾਪਨਾ ਕਦੋਂ ਕੀਤੀ ਗਈ? 1604 ਈਸਵੀ ਵਿੱਚ। 1604 ਈਸਵੀ ਵਿੱਚ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ 1599 ਦੇ ਵਿੱਚ ਸੂਫੀ ਮੀਆਂ ਮੀਰ ਜੀ ਤੋਂ ਗੁਰੂ ਅਰਜਨ ਦੇਵ ਜੀ ਨੇ ਰਖਵਾਇਆ ਸੀ। ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ 1599 ਦੇ ਵਿੱਚ ਸੂਫੀ ਫਕੀਰ ਮੀਆਂ ਮੀਰ ਜੀ ਤੋਂ ਰਖਵਾਇਆ ਸੀ, ਅਤੇ 1601 ਈਸਵੀ ਵਿੱਚ ਭਾਈ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਦੀ ਦੇਖ ਰੇਖ ਵਿੱਚ ਹਰਿਮੰਦਰ ਸਾਹਿਬ ਦਾ ਕਾਰਜ ਸੰਪੂਰਨ ਹੋਇਆ ਸੀ, ਅਤੇ 1604 ਦੇ ਵਿੱਚ ਆਦਿ ਗ੍ਰੰਥ ਦੀ ਸਥਾਪਨਾ ਕੀਤੀ ਗਈ ਸੀ, ਅਤੇ ਬਾਬਾ ਬੁੱਢਾ ਜੀ ਜਾਂ ਭਾਈ ਬੁੱਢਾ ਜੀ ਨੂੰ ਉੱਥੋਂ ਦਾ ਪਹਿਲਾ ਗ੍ਰੰਥੀ ਥਾਪਿਆ ਗਿਆ। ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਜੀ ਦੇ ਕਿੰਨੇ ਸ਼ਬਦ ਦਰਜ ਹਨ? 2216 ਸ਼ਬਦ ਦਰਜ ਹਨ, 2216। ਇਸ ਤੋਂ ਅੱਗੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਲਿਖਾਰੀ ਕੌਣ ਸੀ? ਭਾਈ ਗੁਰਦਾਸ ਜੀ। ਗੁਰੂ ਅਰਜਨ ਦੇਵ ਜੀ ਨੇ ਇੱਕ ਇਕਾਂਤ ਜਗ੍ਹਾ ਰਾਮਸਰ ਸਰੋਵਰ ਦੇ ਕੰਢੇ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਦਾ ਲਿਖਾਉਣ ਦਾ ਕੰਮ ਸ਼ੁਰੂ ਕੀਤਾ ਸੀ, ਅਤੇ ਗੁਰੂ ਅਰਜਨ ਦੇਵ ਸਾਹਿਬ ਜੀ ਬੋਲਦੇ ਗਏ ਅਤੇ ਭਾਈ ਗੁਰਦਾਸ ਜੀ ਲਿਖਦੇ ਗਏ, ਤਾਂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਲਿਖਾਰੀ ਭਾਈ ਗੁਰਦਾਸ ਜੀ ਸਨ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਸ਼ਹਿਰ ਵਿੱਚ ਕਿਸ ਕਿਲ੍ਹੇ ਦਾ ਨਿਰਮਾਣ ਕਰਾਇਆ? ਲੋਹਗੜ ਕਿਲ੍ਹੇ ਦਾ ਨਿਰਮਾਣ ਕਰਾਇਆ ਸੀ। ਸਿੱਖਾਂ ਦੀ ਰਾਜਨੀਤਿਕ ਸ਼ਕਤੀ ਦਾ ਕੇਂਦਰ ਕਿਹੜਾ ਸੀ? ਤਾਂ ਉਹ ਕਿਹੜਾ ਸੀ? ਅਕਾਲ ਤਖ਼ਤ। ਕਿਉਂਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਹਰਿਮੰਦਰ ਸਾਹਿਬ ਦੇ ਪੱਛਮ ਵਾਲੇ ਪਾਸੇ ਅਕਾਲ ਤਖ਼ਤ ਸਾਹਿਬ ਦਾ ਨਿਰਮਾਣ ਕਰਾਇਆ ਸੀ ਅਤੇ ਜਿੱਥੇ ਇੱਕ 12 ਫੁੱਟ ਉੱਚਾ
ਜਿੱਥੇ ਇੱਕ 12 ਫੁੱਟ ਉੱਚਾ ਥੜਾ ਬਣਵਾਇਆ ਸੀ ਜੋ ਰਾਜਿਆਂ ਮਹਾਰਾਜਿਆਂ ਦੇ ਤਖ਼ਤ ਵਰਗਾ ਸੀ। ਹਰਿਮੰਦਰ ਸਾਹਿਬ ਵਿੱਚ ਗੁਰੂ ਜੀ ਧਾਰਮਿਕ ਸਿੱਖਿਆ ਦਿੰਦੇ ਸਨ ਅਤੇ ਉਸ ਥੜੇ ਉੱਤੇ ਬੈਠ ਕੇ ਉਹ ਆਪਣੇ ਸਿੱਖਾਂ ਨੂੰ ਰਾਜਨੀਤਿਕ ਸਿੱਖਿਆ ਦਿੰਦੇ ਸਨ। ਤਾਂ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਦਾ ਕੇਂਦਰ ਅਕਾਲ ਤਖ਼ਤ ਸਾਹਿਬ ਸੀ ਜੋ ਹਰਿਮੰਦਰ ਸਾਹਿਬ ਦੇ ਪੱਛਮ ਵਾਲੇ ਪਾਸੇ ਸਥਿਤ ਹੈ ਇਸ ਤਰ੍ਹਾਂ ਅਸੀਂ ਇਸ ਵੀਡੀਓ ਰਾਹੀਂ ਪਾਠ ਨੰਬਰ 4 ਦੇ ਕੁਸ਼ਚਨ ਆਨਸਰ ਕੀਤੇ ਹੋਏ ਹੈ ਅਤੇ ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਅਤੇ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਸ਼ੇਅਰ ਕਰੋ ਤਾਂ ਜੋ ਉਹਨਾਂ ਦਾ ਫਾਇਦਾ ਹੋ ਸਕੇ। ਧੰਨਵਾਦ।